ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਇੱਕ ਤਾਜ਼ਾ ਜਾਣਕਾਰੀ ਇਟਲੀ ਦੇ ਹਵਾਲੇ ਨਾਲ ਮੈਂ ਤੁਹਾਨੂੰ ਨਾਲ ਲੈ ਕੇ ਆਇਆ। ਸੋ ਬਹੁਤ ਸਾਰੇ ਸਵਾਲ ਸੀਗੇ ਕਿ ਇਟਲੀ ਦੇ ਪੱਕੇ ਪੇਪਰ ਕਦੋਂ ਜਮ੍ਹਾਂ ਹੋਣੇ ਆ, ਕਦੋਂ ਨਿਕਲਣੇ ਆ, ਨੌਲਾ ਉਸਤਾ ਭਾਵ ਵਰਕ ਪਰਮਿਟ ਲੈਣ ਨੂੰ ਕਿੰਨਾ ਕੁ ਸਮਾਂ ਲੱਗਦਾ, ਪਰਮਿਟ ਨਿਕਲਣ ਨੂੰ ਇਟਲੀ ਤੋਂ, ਤੇ ਨਾਲ ਪੀਆਰ ਵਾਸਤੇ ਦੱਸੋ ਕਿੰਨਾ ਸਮਾਂ ਲੱਗੇਗਾ। ਇਹ ਸਾਰੀਆਂ ਆਪਾਂ ਤੁਹਾਨੂੰ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ, ਕਿਉਂਕਿ ਮੈਂ ਦੱਸ ਰਹਾ ਇਟਲੀ ਦੋ ਤਰ੍ਹਾਂ ਦੇ ਪੇਪਰ ਹੁੰਦੇ ਆ। ਸੀਜ਼ਨਲ, ਜਿਹਨੂੰ ਕੱਚੇ ਪੇਪਰ ਕਹਿ ਦਿੰਦੇ ਆ, ਇੱਕ ਹੁੰਦੇ ਨੌਨ ਸੀਜ਼ਨਲ ਪੱਕੇ ਪੇਪਰ ਸਾਲ ਵਾਲੇ। ਆਪਾਂ ਪੱਕੇ ਪੇਪਰਾਂ ਦੀ ਗੱਲ ਕਰਾਂਗੇ ਕਿਉਂਕਿ ਕੱਚੇ ਪੇਪਰਾਂ ਦੀ ਜਿਹੜੀ ਜਮ੍ਹਾਂ ਹੋਣ ਵਾਲੀ ਤਰੀਕ ਸੀ 12 ਜਨਵਰੀ ਲੰਘ ਚੁੱਕੀ ਆ ਤੇ 9 ਫਰਵਰੀ ਬਚੀ ਆ ਟੂਰਿਜ਼ਮ ਵਾਲਿਆਂ ਵਾਸਤੇ। ਪਰ ਆਪਾਂ ਹੁਣ ਪੱਕੇ ਪੇਪਰਾਂ ਦੀ ਗੱਲ ਕਰਨੀ ਆ ਕਿ ਜਿਹੜੇ ਪੱਕੇ ਪੇਪਰ ਇਸ ਕਰਕੇ ਵੀ ਕਹਿ ਦਿੰਦੇ ਕਿ ਇਹ ਫੁੱਲ ਟਾਈਮ ਜੌਬ ਹੁੰਦੀ ਆ। ਉਹੀ ਇੰਪਲਾਇਰ ਮੰਗਾਉਂਦਾ ਬੰਦੇ ਨੂੰ ਜਿਹਨੇ ਸਾਲ ਤੋਂ ਬਾਅਦ ਕੰਟਰੈਕਟ ਵਧਾਉਣਾ ਹੁੰਦਾ, ਵਾਕਈ ਜਿਹਨੂੰ ਲੋੜ ਹੁੰਦੀ ਬੰਦੇ ਦੀ। ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਜਿੱਦਾਂ ਹੁਣ ਕੱਚੇ ਪੇਪਰ ਜਿਹੜੇ ਸੀਜ਼ਨਲ 9 ਮਹੀਨੇ ਵਾਲੇ ਆ, ਉਹ 'ਚ ਖੱਜਲ ਖੁਆਰੀ ਹੁੰਦੀ ਆ। 9 ਮਹੀਨਿਆਂ ਤੋਂ ਬਾਅਦ ਤੁਹਾਨੂੰ ਫੁੱਲ ਵਰਕ ਪਰਮਿਟ ਲੈਣ ਲਈ ਜਿੱਦੋ-ਜਹਿਦ ਕਰਨੀ ਪੈਂਦੀ ਹੈ ਤੇ ਉਹ 'ਚ ਕਈ ਵਾਰ ਮਾਲਕ ਮੁੱਕਰ ਵੀ ਜਾਂਦਾ, ਜੋ ਬਹੁਤਿਆਂ ਨਾਲ ਇੱਦਾਂ ਹੁੰਦਾ। ਸੋ ਇਸ ਕਰਕੇ ਮੈਂ ਰਿਕਮੈਂਡ ਕਰਦਾ, ਜੇ ਤੁਸੀਂ ਇਟਲੀ ਜਾਣਾ ਵਾ ਤਾਂ ਵੀਡੀਓ ਧਿਆਨ ਨਾਲ ਦੇਖਿਓ, ਖਾਸ ਕਰਕੇ ਕੱਚਿਆਂ ਦੀ ਬਜਾਏ ਪੱਕੇ ਪੇਪਰਾਂ ਦਾ ਰਾਹ ਚੁਣਿਓ, ਕਿਉਂਕਿ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਡਿਟੇਲ ਨਾਲ ਦੱਸਾਂਗੇ। ਇਹ ਇੱਕ ਬਿਹਤਰ ਰਾਹ ਵਾ ਇਟਲੀ ਵਿੱਚ ਪੱਕੇ ਹੋਣ ਦਾ। ਦੋਸਤੋ, ਪੱਕੇ ਜਿਹੜੇ ਪੇਪਰ ਵਾ ਨੌਨ ਸੀਜ਼ਨਲ, ਇਹਨਾਂ ਦੀਆਂ ਜਿਹੜੀਆਂ ਤਰੀਕਾਂ ਵਾ 16 ਫਰਵਰੀ ਤੇ 18 ਫਰਵਰੀ 2026 ਨੂੰ ਇਹ ਜਮ੍ਹਾਂ ਹੋਣੇ ਆ, ਤੇ ਜਿਹੜੇ ਭਰ ਹੋਣੇ ਸੀ 23 ਅਕਤੂਬਰ ਤੋਂ 7 ਦਸੰਬਰ 2025 ਤੱਕ ਜਿਹੜੇ ਭਰ ਵਾਲਾ ਸਮਾਂ ਲੰਘ ਚੁੱਕਿਆ। ਤੇ ਜੇ ਹੁਣ ਤੁਸੀਂ ਇਹ ਸਮਾਂ ਖੁੰਝਾਤਾ ਵਾ ਤਾਂ ਇਹ ਮੁੜ ਕੇ ਇਹ ਸਾਲ ਦੇ ਅੰਤ ਤੇ ਜਿਹੜੀਆਂ ਤਰੀਕਾਂ ਹਲੇ ਅਨਾਉਂਸ ਨਹੀਂ ਹੋ ਗਈਆਂ, ਦੁਬਾਰਾ ਪੇਪਰ ਖੁੱਲਣਗੇ ਅਗਲੇ ਕੋਟੇ ਵਾਸਤੇ 2027 ਲਈ, ਪਰ ਰੀ ਕਰਨੀ ਪਏਗੀ। ਪਰ ਜੇ ਤੁਸੀਂ ਪੇਪਰ ਆਲਰੇਡੀ ਦੇ ਚੁੱਕੇ ਆ ਤਾਂ ਇਹ ਮੈਂ ਦੱਸ ਦੇਵਾਂ ਕਿ 16 ਫਰਵਰੀ ਨੂੰ ਜਿਹੜੇ ਭਰ ਹੋਣੇ ਆ, ਚਾਹੇ ਤੁਸੀਂ ਐਗਰੀਕਲਚਰ ਪੱਕੇ ਤੌਰ ਤੇ ਜਾਣਾ ਜਾਂ ਕਿ ਮੈਨੂਫੈਕਚਰਿੰਗ ਕਿਸੇ ਵੀ ਤਰ੍ਹਾਂ ਦੇ ਕੰਮ ਤੇ ਜਾਣਾ ਜਾਂ ਹੋਟਲ 'ਚ ਪੱਕੇ ਤੌਰ ਤੇ ਜਾਣਾ ਜਾਂ ਸ਼ੈਫ ਦੇ ਤੌਰ ਤੇ ਜਾਣਾ, ਤਾਂ ਉਹ 16 ਫਰਵਰੀ ਨੂੰ ਜਿਹੜੇ ਪੇਪਰ ਭਰ ਹੋਣੇ ਆ। ਤੇ ਕੇਅਰ ਗੀਵਰ ਦੇ ਜਿਹੜੇ ਪੇਪਰ ਵਾ ਉਹ 18 ਫਰਵਰੀ ਨੂੰ ਭਰ ਹੋਣੇ ਆ। ਤੇ ਇਹ ਜਿਹੜੇ ਪੱਕੇ ਪੇਪਰ ਵਾ ਇਹਨਾਂ ਨੂੰ ਜਦੋਂ ਤੁਸੀਂ ਜਮ੍ਹਾਂ ਹੋ ਜਾਣੇ ਆ, ਇਹ ਕਲਿੱਕ ਹੋ ਜਾਂਦੇ ਹੁੰਦੇ ਆ। ਜਿੱਦਾਂ 9 ਵਜੇ ਖੁੱਲ੍ਹਦਾ ਪੋਰਟਲ, ਰਾਤ ਦੇ 8 ਵਜੇ ਤੱਕ ਚੱਲਦਾ, ਤੇ ਘੱਟੋ ਘੱਟ 30-40 ਮਿੰਟਾਂ 'ਚ ਜਿਹੜਾ ਸਾਰਾ ਜਿਹੜਾ ਕੋਟਾ ਨਿਬੜ ਜਾਂਦਾ। ਤੇ ਹੁਣ ਇਹ ਕਲਿੱਕ ਜਿਹੜੇ ਹੋਣ ਨੂੰ, ਜੇ ਪੇਪਰ ਸਹੀ ਆ 1-2 ਮਿੰਟ ਹੀ ਲੱਗਦੇ, ਓਕੇ ਹੋ ਜਾਂਦੇ, ਤੇ ਤੁਸੀਂ ਆਪਣੇ ਏਜੰਟ ਤੋਂ ਜਾਂ ਵਕੀਲ ਤੋਂ ਜਿਸ ਤੋਂ ਵੀ ਪੇਪਰ ਲਵਾਏ ਆ ਉਸ ਤੋਂ ਤੁਸੀਂ ਮੰਗ ਸਕਦੇ ਆ 48 ਘੰਟੇ ਬਾਅਦ। ਅੱਬਲ ਤਾਂ ਅਗਲੇ ਦਿਨ ਹੀ ਜਨਰੇਟ ਹੋ ਜਾਂਦੀ, ਕੋਈ ਇੱਦਾਂ ਪੱਕਾ ਸਮਾਂ ਨਹੀਂ ਆ। ਜਿੱਦਾਂ ਅੱਜ ਪੇਪਰ ਕਲਿੱਕ ਹੋ ਗਏ ਮੰਨ ਲਓ 16 ਨੂੰ ਤੁਹਾਡੇ ਜਾਂ 18 ਨੂੰ, ਤੇ ਉਸ ਤੋਂ ਅਗਲੇ ਦਿਨ ਤੁਸੀਂ ਆਪਣੇ ਏਜੰਟ ਵਕੀਲ ਨੂੰ ਕਹਿ ਸਕਦੇ ਆ, ਭਾਈ ਜਿੱਤੋਂ ਵੀ ਤੂੰ ਪੇਪਰ ਭਰਾਏ ਆ, ਜਾਂ ਮਾਲਕ ਨੂੰ ਕਹਿ ਕੇ ਰਸੀਦ ਜ਼ਰੂਰ ਲਓ, ਕਿਉਂਕਿ ਰਸੀਦ ਇੱਕ ਕਨਫਰਮ ਹੁੰਦੀ ਹੈ ਕਿ ਤੁਹਾਡੇ ਪੇਪਰ ਕਲਿੱਕ ਹੋ ਗਏ। ਕਲਿੱਕ ਭਾਵ ਜਮ੍ਹਾਂ ਹੋ ਗਏ, ਓਕੇ। ਹੁਣ ਜਿਹੜੇ ਕੋਟੇ ਦੀ ਗੱਲ ਕਰੀਏ, ਕੋਟਾ ਵੀਰਿਓ ਇੰਡੀਆ, ਪਾਕਿਸਤਾਨ, ਨੇਪਾਲ, ਬੰਗਲਾਦੇਸ਼, ਸ਼੍ਰੀਲੰਕਾ, ਇਜਿਪਟ ਤੋਂ ਆ, ਮੋਰੋਕੋ ਤੋਂ ਆ, ਹੋਰ ਵੀ 1-2 ਕੰਟਰੀਆਂ। ਇਹਨਾਂ ਦਾ ਜਿਹੜਾ ਕੋਟਾ ਨੌਨ ਸੀਜ਼ਨਲ ਦਾ ਹੈਗਾ 25,000 ਦਾ। ਤੇ ਜਿਨ੍ਹਾਂ ਨਾਲ ਕੰਟਰੈਕਟ ਵਾ ਇਹਨਾਂ ਦੇ, ਕਈ ਇਹੋ ਜਿਹੀਆਂ ਕੰਟਰੀਆਂ ਕਿ ਉੱਥੋਂ ਇਹਨਾਂ ਨੇ ਬੰਦੇ ਮੰਗਾਉਣੇ ਆ, ਉਹ ਕੋਟਾ ਹੈਗਾ ਟੋਟਲ 18,000 ਦਾ। ਤੇ 320 ਉਹ ਆਉਂਦੇ ਆ ਜਿਹੜੇ 300 ਸਟੇਟਲੈਸ ਪਰਸਨ ਆ, ਤੇ 20 ਜਿਨ੍ਹਾਂ ਨੇ ਕੋਈ ਆਪਣਾ ਕੰਮ ਖੋਲ੍ਹਣਾ ਜਾਂ ਆਪਣੇ ਕੰਮ ਦੇ ਵਿੱਚ ਹੀ ਤੁਸੀਂ ਆਪ ਜਾ ਕੇ ਸੈਲਫ ਇੰਪਲਾਇਡ ਹੋਣਾ, ਤੇ ਉਹ 20 ਦਾ ਕੋਟਾ ਜਿਹੜਾ ਹੈਗਾ ਵਾ। ਬਾਕੀ ਮੈਂ ਦੱਸ ਦੇਵਾਂ ਕਿ ਜਿਹੜੇ 16 ਨੂੰ ਜਿਹੜੀ ਤਰੀਕ ਵਾ, ਨਵਾਂ ਵੀਜ਼ਾ ਕਿਸੇ ਨੇ ਕਨਵਰਟ ਕਰਨਾ ਵਾ, ਚਾਹੇ ਉਹ ਸਟੱਡੀ ਤੋਂ ਵਰਕ ਕਰਨਾ ਜਾਂ ਸੀਜ਼ਨਲ ਤੋਂ ਵਰਕ ਕਰਨਾ, ਉਹ ਵੀ ਇਹਨਾਂ ਵਿੱਚ ਹੀ ਕੋਟੇ ਵਿੱਚ ਹੈਗੇ ਆ। ਮੈਂ ਇਹ ਵੀ ਦੱਸ ਦੇਵਾਂ ਕਿ 13,600 ਜਿਹੜਾ ਕੋਟਾ ਵਾ ਕੇਅਰ ਗੀਵਰ ਤੇ ਹਾਊਸਕੀਪਿੰਗ ਦਾ, ਤੁਹਾਡਾ ਕੋਈ ਉੱਥੇ ਜਾਣ ਪਛਾਣ ਦਾ ਵਾ, ਰਿਸ਼ਤੇਦਾਰ ਵਾ, ਜਾਂ ਵੈਸੇ ਕੋਈ ਫੈਮਿਲੀ ਤੁਹਾਨੂੰ ਮੰਗਾ ਰਹੀ ਹੈ, ਕਿਉਂਕਿ ਬਜ਼ੁਰਗਾਂ ਦੀ ਦੇਖਭਾਲ, ਬੱਚਾ ਸਾਂਭਣਾ ਜਾਂ ਹਾਊਸਕੀਪਿੰਗ, ਇਹ 3 ਅਲੱਗ ਚੀਜ਼ਾਂ ਵਾ, ਪਰ ਇਹ ਕੇਅਰ ਗੀਵਰ 'ਚ ਹੀ ਆ ਜਾਂਦੀਆਂ। ਤੇ ਇਹ 13,600 ਦਾ ਕੋਟਾ ਵਾ, ਜੋ 18 ਜਿਹੜੀ ਫਰਵਰੀ ਨੂੰ ਜਮ੍ਹਾਂ ਹੋਣੇ ਆ ਪੇਪਰ। ਸੋ ਨੋਲਾ ਉਸਤੇ ਦੀ ਗੱਲ ਕਰੀਏ, ਮੋਸਟਲੀ 30 ਤੋਂ 60 ਦਿਨ ਦਾ ਜਿਹੜਾ ਹੁਣ ਸਮਾਂ ਜਿਹੜਾ ਗੌਰਮੈਂਟ ਕਹਿੰਦੀ ਆ, ਪਰ ਛੋਟੇ ਸ਼ਹਿਰਾਂ 'ਚ ਇਹ 30 ਤੋਂ 60 ਦਿਨ ਲੱਗਦੇ ਆ। ਜੇ ਕੋਈ ਵੀਨਸ ਵਰਗਾ ਸ਼ਹਿਰ ਵਾ ਮੀਡੀਅਮ ਟਾਈਪ ਦਾ, ਤਾਂ ਉਤੋਂ 2 ਤੋਂ 4 ਮਹੀਨੇ ਵੀ ਲੱਗ ਸਕਦੇ ਆ। ਤੇ ਜੇ ਮਿਲਾਨ ਤੇ ਰੋਮੇ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਉੱਥੇ 6 ਤੋਂ 8 ਮਹੀਨੇ ਵੀ ਲੱਗ ਰਹੇ ਆ, ਕਿਉਂਕਿ ਸਟਾਫ ਦੀ ਕਮੀ ਆ, ਫਾਈਲਾਂ ਬਹੁਤ ਜਮ੍ਹਾਂ ਹੋ ਰਹੀਆਂ, ਹਰ ਸਾਲ ਬੈਕਲੌਗ ਹੋ ਰਿਹਾ, ਜਿਹਦੇ ਕਰਕੇ ਸਮਾਂ ਲੱਗਦਾ। ਸੋ ਕਈਆਂ ਦੇ ਹਲੇ ਪਿਛਲੇ ਸਾਲ ਦੇ ਵੀ ਨੌਲੇ ਉਸਤੇ 1-2 ਇਹੋ ਜਿਹੇ ਵੀਰ ਭੈਣ ਭਰਾਵਾ ਜਿਨ੍ਹਾਂ ਨੇ ਪਿਛਲੇ ਸਾਲ ਦੀ ਫਲੂਸੀ ਦੇ ਨੌਲੇ ਉਸਤੇ ਹੁਣ ਆਏ। ਸੋ ਇੱਦਾਂ ਹੋ ਸਕਦਾ, ਪਰ ਰੀਅਰ ਚਾਂਸ ਆ, ਕਿਉਂਕਿ ਮੋਸਟਲੀ 2-4 ਮਹੀਨੇ ਜੇ ਤੁਹਾਡਾ ਨੌਲਾ ਉਸਤਾ ਨਹੀਂ ਆਉਂਦਾ, ਸਮਝ ਲਓ ਕਿ ਪੇਪਰ ਤੁਹਾਡੇ ਖਰਾਬ ਆ।
ਏਜੰਟ ਤੁਹਾਨੂੰ ਮੂਰਖ ਬਣਾ ਰਿਹਾ। ਹੁਣ ਗੱਲ ਕਰਦੇ ਹਾਂ ਪੱਕੇ ਹੋਣ ਦੀ, ਨੌਲੇਜ ਉਸਤੇ ਤੋਂ ਬਾਅਦ। ਸੋ ਪੱਕੇ ਵੀਰਿਓ, ਇਟਲੀ 5 ਸਾਲਾਂ ਬਾਅਦ ਜਦੋਂ ਲਗਾਤਾਰ ਤੁਸੀਂ ਰਿਹਾਇਸ਼ ਕਰਦੇ ਆ ਤੇ 5 ਸਾਲਾਂ ਬਾਅਦ ਪੱਕੇ ਨੂੰ ਲੌਂਗ ਟਰਮ ਇੱਕ ਕਾਰਡ ਹੁੰਦਾ, ਉਹ ਮਿਲਦਾ ਤੁਹਾਨੂੰ TRC ਦੇ ਰੂਪ। ਜਿੱਦਾਂ TRC ਦਾ ਸਾਡਾ ਕਾਰਡ ਮਿਲਣਾ, ਇੱਦੀ ਲੌਂਗ ਟਰਮ ਇੱਕ ਕਾਰਡ ਹੁੰਦਾ ਰੈਜ਼ੀਡੈਂਟ ਪਰਮਿਟ, ਉਹ ਤੁਹਾਨੂੰ ਮਿਲੇਗਾ ਜੋ 5 ਸਾਲ ਵਧੇਗਾ ਤੇ 10 ਸਾਲਾਂ ਬਾਅਦ ਜਾ ਕੇ ਤੁਸੀਂ ਆਪਣਾ ਪਾਸਪੋਰਟ ਵੀ ਅਪਲਾਈ ਕਰ ਸਕਦੇ ਇਟਾਲੀਅਨ ਦਾ। ਸੋ ਇਹ ਜਿਹੜਾ ਸਿਸਟਮ ਆ ਸਿਟੀਜ਼ਨਸ਼ਿਪ ਤੱਕ ਚੱਲਦਾ ਵਾ। ਸੋ ਪੱਕੇ ਪੇਪਰਾਂ ਤੇ ਜਾ ਕੇ ਤੁਸੀਂ 5 ਸਾਲਾਂ 'ਚ ਉੱਥੇ ਰਹਿ ਕੇ ਪੱਕੇ ਹੋ ਸਕਦੇ ਆ। ਸੋ ਇਹ ਜਿਹੜੀ ਮੈਂ ਅਹਿਮ ਜਾਣਕਾਰੀ ਖਾਸ ਕਰਕੇ ਉਹਨਾਂ ਵਾਸਤੇ ਬਣਾਈ ਜਿਹੜੇ ਚਾਹੁੰਦੇ ਕਿ ਪੱਕੇ ਪੇਪਰਾਂ ਤੋਂ ਅਸੀਂ PR ਤੱਕ ਦਾ ਸਫ਼ਰ ਕਿਵੇਂ ਤੈਅ ਕਰਾਂਗੇ ਤੇ ਨੌਲਾ ਉਸਤੇ ਨੂੰ ਕਿੰਨਾ ਸਮਾਂ ਲੱਗੂਗਾ। ਜਾਣਕਾਰੀ ਨੂੰ ਦੱਸਿਓ ਕਿਵੇਂ ਲੱਗੀ, ਲਾਈਕ ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਮਿਲਦੇ ਆ ਅਗਲੀ ਵੀਡੀਓ, ਤਦ ਤੱਕ ਲਈ